Hello friends, welcome back to channel How to Simplify Education. इस चैनल ते तुहानू मिलणगीआं पंजाब स्कूल सिक्ख्या बोर्ड दे पेपरां नाल रिलेटड सारीआं अपडेट्स ते इन्हां सारीआं अपडेट्स दा नोटिफिकेशन पाउण लई चैनल नूं सबसक्राइब जरूर कर लैणा जी। ते इस चैनल ते तुहानू मिलणगे पंजाब स्कूल सिक्ख्या बोर्ड दे पेपरां नाल रिलेटड इंपोर्टेंट नोट्स ते इह सारे नोट्स तुसीं चैनल दी प्लेलिस्ट जां फिर इस वीडियो दे डिस्क्रिप्शन बॉक्स दे विच जाके तुसीं इह सारे नोट्स वेख सकदे हो। ਤੁਸੀਂ ਵੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਜੀ ਤੁਸੀਂ ਕਿਹੜੀ ਕਲਾਸ ਦੇ ਪੇਪਰ ਦੇਣੇ ਹਨ ਅਤੇ ਜੇਕਰ ਤੁਸੀਂ ਆਪਣੀ ਕਲਾਸ ਦੇ ਪੇਪਰਾਂ ਨਾਲ ਸੰਬੰਧਿਤ ਕਿਸੇ ਸਬਜੈਕਟ ਜਾਂ ਕਿਸੇ ਟੋਪਿਕ ਨਾਲ ਰਿਲੇਟਡ ਤੁਹਾਨੂੰ ਨੋਟਸ ਚਾਹੀਦੇ ਹਨ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਜੀ ਅਸੀਂ ਉਸ ਟੋਪਿਕ ਨਾਲ ਰਿਲੇਟਡ ਤੁਹਾਨੂੰ ਨੋਟਸ ਪ੍ਰੋਵਾਈਡ ਕਰ ਦੇਵਾਂਗੇ। ਜਿਵੇਂ ਕਿ ਇਸ ਚੈਨਲ 'ਤੇ ਅਸੀਂ ਤੁਹਾਨੂੰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਰਿਲੇਟਡ ਸਾਰੀਆਂ ਅਪਡੇਟਸ ਪ੍ਰੋਵਾਈਡ ਕਰਦੇ ਹਾਂ ਅਤੇ ਜੋ ਨਵੀਂ ਅਪਡੇਟ ਆ ਰਹੀ ਹੈ ਜੀ ਇਹ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਨਵੀਂ ਅਪਡੇਟ ਹੈ ਜੀ ਜੋ ਕਿ ਅਫੀਸ਼ੀਅਲ ਅਪਡੇਟ ਆਈ ਹੈ ਜਿਹਦੇ ਵਿੱਚ ਸਟੂਡੈਂਟਸ ਲਈ ਬਹੁਤ ਹੀ ਵੱਡੀ ਖੁਸ਼ਖਬਰੀ ਆਈ ਹੈ ਜੀ। ਇਸ ਅਪਡੇਟ ਨੂੰ ਦੇਖਣ ਲਈ ਚੱਲਦੇ ਹਾਂ ਜੀ ਅਫੀਸ਼ੀਅਲ ਵੈਬਸਾਈਟ 'ਤੇ। ਸਰਚ ਕਰਨਾ ਹੈ ਡਿਪਾਰਟਮੈਂਟ ਆਫ ਸਕੂਲ ਐਜੂਕੇਸ਼ਨ, ਇਹ ਹੈ ਜੀ ਅਫੀਸ਼ੀਅਲ ਵੈਬਸਾਈਟ ਡਿਪਾਰਟਮੈਂਟ ਆਫ ਸਕੂਲ ਐਜੂਕੇਸ਼ਨ, ਇਸ ਨੂੰ ਸਰਚ ਕਰਨਾ ਹੈ ਤਾਂ ਉਸ ਤੋਂ ਬਾਅਦ ਇਹ ਵਾਲਾ ਲਿੰਕ ਮਿਲ ਜਾਏਗਾ ਡਿਪਾਰਟਮੈਂਟ ਆਫ ਸਕੂਲ ਐਜੂਕੇਸ਼ਨ ਪੰਜਾਬ, ਇਸ ਲਿੰਕ 'ਤੇ ਕਲਿੱਕ ਕਰਨਾ ਹੈ ਤਾਂ ਇਹ ਹੈ ਜੀ ਅਫੀਸ਼ੀਅਲ ਵੈਬਸਾਈਟ ਡਿਪਾਰਟਮੈਂਟ ਆਫ ਸਕੂਲ ਐਜੂਕੇਸ਼ਨ ਦੀ। ਅਤੇ ਇੱਥੇ ਜੋ ਸਟੂਡੈਂਟਸ ਲਈ ਵੱਡੀ ਖੁਸ਼ਖਬਰੀ ਆਈ ਹੈ ਜੀ ਉਸ ਨਿਊਜ਼ ਨੂੰ ਆਪਾਂ ਦੇਖ ਲੈਂਦੇ ਹਾਂ। ਅਫੀਸ਼ੀਅਲ ਨੋਟੀਫਿਕੇਸ਼ਨ ਜਾਰੀ ਹੋਇਆ ਹੈ ਅਤੇ ਉਸ ਅਫੀਸ਼ੀਅਲ ਨੋਟੀਫਿਕੇਸ਼ਨ ਦੇਖਣ ਲਈ ਜਾਣਾ ਹੈ ਡੇਲੀ ਸਰਕੂਲਰਸ 'ਤੇ। ਇਸ ਡੇਲੀ ਸਰਕੂਲਰਸ 'ਤੇ ਕਲਿੱਕ ਕਰਾਂਗੇ ਤਾਂ ਆਪਾਂ ਨੂੰ ਉਹ ਅਫੀਸ਼ੀਅਲ ਨੋਟੀਫਿਕੇਸ਼ਨ ਮਿਲ ਜਾਵੇਗਾ। ਆਓ ਜੀ ਇਸ 'ਤੇ ਕਲਿੱਕ ਕਰਦੇ ਹਾਂ ਅਤੇ ਇੱਥੇ ਜੋ ਉੱਪਰ ਨੋਟਿਸ ਆ ਰਿਹਾ ਉਸਨੂੰ ਆਪਾਂ ਡਾਊਨਲੋਡ ਕਰਕੇ ਦੇਖਦੇ ਹਾਂ ਤਾਂ ਇਹ ਹੈ ਜੀ ਅਫੀਸ਼ੀਅਲ ਨੋਟੀਫਿਕੇਸ਼ਨ ਦਫ਼ਤਰ ਡਾਇਰੈਕਟਰ ਸਿੱਖਿਆ ਵਿਭਾਗ ਯਾਨੀ ਕਿ SCERT ਸੈਕੰਡਰੀ ਸਿੱਖਿਆ ਸ਼ਾਖਾ ਵੱਲੋਂ ਇਹ ਨਿਊ ਅਪਡੇਟ ਆਈ ਹੈ ਜੀ। ਇਹਦੇ ਵਿੱਚ ਦੱਸਿਆ ਜਾ ਰਿਹਾ ਹੈ ਵਿਸ਼ਾ ਹੈ ਸਾਲ 2020 ਦੌਰਾਨ ਪੰਜਾਬ ਰਾਜ ਦੇ ਸਕੂਲਾਂ ਵਿੱਚ ਗਰਮੀ ਦੀਆਂ ਛੁੱਟੀਆਂ ਕਰਨ ਸੰਬੰਧੀ। ਉਪਰੋਕਤ ਵਿਸ਼ੇ ਸੰਬੰਧ ਵਿੱਚ ਆਪ ਜੀ ਨੂੰ ਲਿਖਿਆ ਜਾਂਦਾ ਕਿ COVID-19 ਦੀ ਮਹਾਂਮਾਰੀ ਦੇ ਮੱਦੇਨਜ਼ਰ ਮਾਨਯੋਗ ਮੰਤਰੀ ਪ੍ਰੀਸ਼ਦ ਵੱਲੋਂ ਮਿਤੀ 10/4/2020 ਨੂੰ ਹੋਈ ਮੀਟਿੰਗ ਦੌਰਾਨ ਵਿਚਾਰ ਵਟਾਂਦਰੇ ਉਪਰੰਤ ਪੰਜਾਬ ਰਾਜ ਦੇ ਸਮੂਹ ਸਰਕਾਰੀ ਸਕੂਲ ਸਹਾਇਤਾ ਪ੍ਰਾਪਤ ਅਤੇ ਪ੍ਰਾਈਵੇਟ ਸਕੂਲਾਂ ਵਿੱਚ ਗਰਮੀ ਦੀਆਂ ਛੁੱਟੀਆਂ 11/4/2020 ਤੋਂ 10/5/2020 ਤੱਕ 30 ਦਿਨ ਕਰਨ ਦਾ ਫੈਸਲਾ ਕੀਤਾ ਗਿਆ ਹੈ। ਇਹ ਹੁਕਮ ਤੁਰੰਤ ਪ੍ਰਭਾਵ ਨਾਲ ਲਾਗੂ ਹੋਣਗੇ ਤਾਂ ਜੀ ਇੱਥੇ ਗਰਮੀ ਦੀਆਂ ਛੁੱਟੀਆਂ ਨਾਲ ਰਿਲੇਟਡ ਅਫੀਸ਼ੀਅਲ ਅਪਡੇਟ ਆ ਚੁੱਕੀ ਹੈ ਜੀ। 11 ਅਪ੍ਰੈਲ ਤੋਂ ਲੈ ਕੇ 10 ਮਈ ਤੱਕ ਇਹ ਗਰਮੀ ਦੀਆਂ ਛੁੱਟੀਆਂ ਹੋਣਗੀਆਂ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਕੂਲ ਸਿੱਖਿਆ ਬੋਰਡ ਨਾਲ ਰਿਲੇਟਡ ਜੋ ਵੀ ਅਪਡੇਟਸ ਨਿਕਲ ਕੇ ਆਉਣਗੀਆਂ ਜਿਵੇਂ ਕਿ 10ਵੀਂ ਅਤੇ 12ਵੀਂ ਦੇ ਪੇਪਰਾਂ ਨਾਲ ਰਿਲੇਟਡ ਜੋ ਵੀ ਅਪਡੇਟਸ ਨਿਕਲ ਕੇ ਆਉਣਗੀਆਂ ਉਹ ਸਾਰੀਆਂ ਅਪਡੇਟਸ ਵੀ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ ਅਤੇ ਇਹਨਾਂ ਸਾਰੀਆਂ ਅਪਡੇਟਸ ਦਾ ਨੋਟੀਫਿਕੇਸ਼ਨ ਪਾਉਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ।